ਹੈਰਾਨ ਹਾਂ ਕਿ ਉਹ ਕਾਂਗਰਸ ਜਿਹਨੇ ਗੁਰੂ ਗ੍ਰੰਥ ਸਾਹਿਬ ਕਿੰਨੀਆਂ ਬੀੜਾਂ ਸਾੜੀਆਂ 642 ਬੀੜਾਂ ਸਾੜੀਆਂ ਸ੍ਰੀ ਅਕਾਲ ਤਖ਼ਤ ਸਾਹਿਬ ਢਹਿ ਢੇਰੀ ਕਰ ਦਿੱਤਾ ਹਰਿਮੰਦਰ ਸਾਹਿਬ 'ਚ ਗੋਲੀਆਂ ਮਾਰੀਆਂ ਔਰ ਕਤਲੇਆਮ ਦਿੱਲੀ ਵਿੱਚ ਕੀਤਾ ਬਾਕੀ ਦੇਸ਼ ਦੇ ਬਾਕੀ ਸੂਬਿਆਂ ਵਿੱਚ ਕੀਤਾ ਅੱਜ ਉਹਨੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਉਹਨਾਂ ਦਿਨਾਂ ਵਿੱਚ ਸਾਰੇ ਫੜ ਕੇ ਜੇਲ੍ਹਾਂ ਵਿੱਚ ਕੀਤੇ ਬੰਦ ਔਰ ਇੰਨੇ ਕਿੰਨੇ ਕਿੰਨੇ ਸਾਲ ਜੇਲ੍ਹਾਂ ਕੱਟੀਆਂ ਸੀ ਅਤੇ ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਅਤੇ ਉਹਨਾਂ ਨੂੰ ਤਾਂ ਐਂਟੀ ਪੰਥ ਕਰਾਰ ਦੇ ਦਿੱਤਾ ਲੇਕਿਨ ਆਪ ਪੰਥਕ ਬਣ ਗਏ ਉੱਥੇ ਜੇ ਮੈਂ ਹੁੰਦਾ ਜੀ ਹੋ ਸਕਦਾ ਮੈਂ ਆਪਦਾ ਸੌਂ ਬਦਲ ਲੈਂਦਾ ਮੈਂ ਤਾਂ ਜਵਾਬ ਇੱਥੇ ਮੌਕੇ ਦੇਣਾ ਇਹਨਾਂ ਦਾ ਇਹ ਤਾਂ ਹਾਲਾਤ ਐਸੇ ਬਣ ਗਏ ਸਪੀਕਰ ਵੀ ਚਾਹੀਦਾ ਸੀਗਾ ਵੀ ਕੋਈ ਗੱਲ ਨਹੀਂ ਤੁਹਾਨੂੰ ਵੱਧ ਤੋਂ ਵੱਧ ਸਮਾਂ ਦੇਵਾਂਗੇ ਭਰੋਸੇ 'ਚ ਲੈ ਕੇ ਸਾਡੇ ਬੰਦਿਆਂ ਨੂੰ ਬਣਾਉਣਾ ਚਾਹੀਦਾ ਸੀ ਤਾਂ ਕਿ ਵਿਧਾਨ ਸਭਾ ਵਧੀਆ ਸੋਹਣਾ ਚੱਲਦੀ ਹੁਣ ਵਨ ਸਾਈਡਡ ਵਿਧਾਨ ਸਭਾ ਚੱਲੀ ਹੈ ਦੱਸੋ ਜਿੰਨੀਆਂ ਉਹਨਾਂ ਨੇ ਗੱਲਾਂ ਕਹੀਆਂ ਕੋਈ ਜਵਾਬ ਆਪ ਵੀ ਸਾਡੇ ਖਿਲਾਫ਼ ਸੀ ਦੋਨੇ ਤਰ੍ਹਾਂ ਗੁਰੂਆਂ ਸਾਹਿਬ ਦੀ ਗੱਲ ਹੀ ਕਰਦੇ ਰਾਜਨੀਤਿਕ ਲਾਹਾ ਰਹੇ ਸੀ ਰਾਜਨੀਤਿਕ ਲਾਹਾ ਲੈਣ ਲਈ ਸਪੀਕਰ ਨੇ ਵੀ ਉਹਨਾਂ ਦੀ ਮਦਦ ਕਰਤੀ